ਸਲੋਕ ਅਨਕ ਭੇਖ ਅਰ ਗਿਆਨ ਧਿਆਨ ਮਨ ਹਠ ਮਿਲਿਓ ਨਾ ਕੋਈ। ਹਾਂਜੀ, ਮਨ ਹਠ ਇੱਥੇ ਯਮਕ ਲਾ ਦੋ, ਮਿਲਿਓ ਨਾ ਕੋਈ। ਮਨ ਹਠ ਥੋੜਾ ਜਿਹਾ ਵਿੱਚ ਡੈਸ਼ ਦੇ ਕੇ ਬੋਲ। ਕਹੋ ਨਾਨਕ ਕਿਰਪਾ ਭਈ, ਕਹੋ ਨਾਨਕ ਕਿਰਪਾ ਭਈ, ਕਹੋ ਨਾਨਕ ਕਿਰਪਾ ਭਈ, ਭਗਤ ਗਿਆਨੀ ਸੋਏ ਪੌੜੀ, ਗੰਗਾ ਗਿਆਨ ਨਹੀਂ ਮੁਖ ਬਾਤੋ। ਗੰਗਾ ਤੇ ਵਿਸਰਾਮ ਹੈ ਜੀ, ਇਹ ਨੰਗੇ ਅੱਖਰ ਦੁਆਰਾ ਉਪਦੇਸ਼ ਆਮ ਤਾਂ ਨਾ ਕਾਇਦਿਆਂ ਚ ਲਿਖਿਆ ਹੁੰਦਾ, ਨੰਗਾ ਖਾਲੀ, ਨਾਣਾ ਖਾਲੀ ਹੈ, ਨਿਆਂ ਵੀ ਖਾਲੀ। ਇੱਥੇ ਨੰਗਾ ਉਚਾਰਨ ਕਰਨਾ, ਨੰਗੇ ਅੱਖਰ ਦੁਆਰਾ ਮਹਾਰਾਜ ਉਪਦੇਸ਼ ਦਿੰਦੇ ਹਨ, ਇਹਨਾਂ ਅੱਖਰਾਂ ਨੂੰ ਸਫਲਾ ਕੀਤਾ। ਨੰਗਾ ਗਿਆਨ ਨਹੀਂ ਮੁੱਖ ਬਾਤੋ, ਨੰਗਾ ਗਿਆਨ ਨਹੀਂ ਮੁੱਖ ਬਾਤੋ, ਅਨੇਕ ਜੁਗਤ ਸ਼ਾਸਤਰਕਾਰ ਪਾਤੋ, ਗਿਆਨੀ ਸੋਇ ਜਾ ਕੈ ਦ੍ਰਿੜ ਸੋਉ, ਕਹਿਤ ਸੁਣਤ ਕਛ ਜੋਗ ਨ ਹੋਉ। ਸੁਣਤ ਨਾਣਾ ਨੀ ਲਾਉਣਾ, ਸੁਨਤ ਕਹਿਤ ਸੁਨਤ ਕਛ ਜੋਗ ਨ ਹੋਉ, ਕਹਿਤ ਸੁਨਤ ਕਛ ਜੋਗ ਨ ਹੋਉ। ਯਾਨੀ ਥੋੜਾ ਜਿਹਾ ਜ਼ੋਰ ਲਾ ਕੇ ਬੋਲਾਂਗੇ ਨਾ, ਫੇਰ ਉਹ ਹੋਉ ਐ ਬੋਲਿਆ ਜੀ। ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੇ, ਇਹ ਵਿਸਰਾਮ ਧਿਆਨ ਨਾਲ ਲਾਉਣਾ, ਗਿਆਨੀ ਇੱਥੇ ਵਿਸਰਾਮ ਲਾ ਦੋ, ਰਹਿਤ ਆਗਿਆ ਦ੍ਰਿੜ ਜਾ ਕੇ, ਉਸਨ ਸੀਤ ਸੰਸਰ ਸਭ ਤਾਕੈ, ਗਿਆਨੀ ਤਤ ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕਉ ਕਿਰਪਾ ਧਾਰੀ। ਸਲੋਕ ਆਵਨ ਆਏ ਸ੍ਰਿਸ਼ਟ ਮਹਿ, ਬਿਨ ਬੂਝੇ ਪਾਸ ਢੋਰ, ਬਿਨ ਬੂਝੇ ਪਾਸ ਢੋਰ, ਨਾਨਕ ਗੁਰਮੁਖ ਸੋ ਬੁਝੈ, ਜਾ ਕੈ ਭਾਗ ਮਥੋਰ। ਮਥੋਰ ਥੋੜਾ ਜਾ ਕਸ ਕੇ ਬੋਲਣਾ ਮੱਥੇ ਦੇ, ਜਾ ਕੈ ਭਾਗ ਮਥੋਰ। ਪੌੜੀ ਯਾ ਯੁਗ ਮਹਿ ਇਕ ਹੈ ਕਉ ਆਇਆ, ਯਾ ਹੀ ਬੋਲਣਾ, ਯਾ ਯੁਗ ਮਹਿ ਇਕ ਹੈ ਕਉ ਆਇਆ। ਜਨਮਤ ਮੋਹਿਓ ਮੋਹਨੀ ਮਾਇਆ, ਗਰਭ ਕੁੰਟ ਮਹਿ ਉਰਦ ਤਪ ਕਰਤੇ, ਸਾਸ ਸਾਸ ਸਿਮਰਤ ਪ੍ਰਭ ਰਹਿਤੇ, ਉਰਜ ਪਰੇ ਜੋ ਛੋੜ ਛਡਾਨਾ, ਦੇਵਨ ਹਾਰ ਮਨ ਹੈ ਵਿਸਰਾਨਾ, ਧਾਰ ਹੋ ਕਿਰਪਾ ਜਿਸ ਹੈ ਗੁਸਾਈ, ਏਤ ਉਤ ਨਾਨਕ ਤਿਸ ਵਿਸਰੋ ਨਾਹੀ। ਸਲੋਕ ਆਵਤ ਹੁਕਮ ਬਿਨਾਸ਼ ਹੁਕਮ, ਆਵਤ ਹੁਕਮ ਬਿਨਾਸ਼ ਹੁਕਮ, ਆਗਿਆ ਭਿੰਨ ਨਾ ਕੋਇ, ਆਗਿਆ ਭਿੰਨ ਭਿੰਨ ਨਾ ਕੋਇ, ਭਿੰਨ ਨਾ ਕੋਇ, ਆਗਿਆ ਭਿੰਨ ਨਾ ਕੋਇ, ਆਵਨ ਜਾਣਾ ਤਿਹ ਮਿਟੈ, ਜਾਣਾ ਪੁੱਲਾ ਬੋਲਣਾ, ਆਵਨ ਜਾਣਾ ਤਿਹ ਮਿਟੈ, ਨਾਨਕ ਜਿਹ ਮਨ ਸੋਇ। ਪੌੜੀ ਏਊ ਜੀ ਬਹੁਤ ਗਰਭ ਵਾਸੇ, ਆਮ ਗਰਭ ਆਉਂਦਾ ਭੱਬੇ ਨਾਲ ਰਾਰਾ ਪੂਰਾ ਹੁੰਦਾ, ਇੱਥੇ ਗਰਭ ਉਚਾਰਨ ਕਰਨਾ। ਮੋਹ ਮਗਨ ਮੀਠ ਜੋਨ ਫਾਸੇ, ਇਨ ਮਾਇਆ ਤ੍ਰੈ ਗੁਣ ਬਸ ਕੀਨੇ, ਆਪਨ ਮੋਹ ਘਟੇ ਘਟ ਦੀਨੇ, ਏ ਸਾਜਨ ਕਛ ਕਹ ਉਪਾਇਆ, ਜਾ ਤੇ ਤਰਹ ਬਿਖਮ ਇਹ ਮਾਇਆ, ਜਾ ਤੇ ਤਰਹ ਬਿਖਮ ਇਹ ਮਾਇਆ, ਜਾ ਤੇ ਤਰਹ ਬਿਖਮ ਇਹ ਮਾਇਆ, ਕਰ ਕਿਰਪਾ ਸਤਸੰਗ ਮਿਲਾਏ, ਨਾਨਕ ਤਾਕੈ ਨਿਕਟ ਨਾ ਮਾਏ। ਸਲੋਕ ਕਿਰਤ ਕਮਾਵਨ ਸੁਭ ਅਸੁਭ, ਕੀਨੇ ਤੇਨ ਪ੍ਰਭ ਆਪ, ਇਹ ਸੁਭ ਅਸੁਭ ਜਿਹੜਾ ਨਾ ਕਸ ਕੇ ਉਚਾਰਨ ਕਰਨਾ। ਪਾਸ ਆਪਨ ਹਉ ਹਉ ਕਰੈ, ਨਾਨਕ ਬਿਨ ਹਰ ਕਹਾ ਕਮਾਤ, ਪੌੜੀ ਇਕ ਹੈ ਆਪ ਕਰਾਵਨ ਹਾਰਾ, ਆਪ ਹੈ ਪਾਪ ਪੁੰਨ ਵਿਸਥਾਰਾ, ਇਹ ਜੁਗ ਜਿਤ ਜਿਤ ਆਪ ਹੈ ਲਾਇਓ। ਇਹ ਆ ਨੀ ਬੋਲਣਾ, ਛੇਤੀ ਬੋਲ ਦੇਣਾ, ਇਹ ਜੁਗ ਜਿਤ ਜਿਤ ਆਪ ਹੈ ਲਾਇਓ, ਸੋ ਸੋ ਪਾਇਓ ਜੋ ਆਪ ਦਿਵਾਯੋ, ਵਾ ਕਾ ਅੰਤ ਨਾ ਜਾਣੈ ਕੋ,
ਜੋ ਜੋ ਕਰੈ ਸੋ ਫੁਨ ਹੋ ਇੱਕ ਹੈ ਤੇ ਸਗਲਾ ਵਿਸਥਾਰਾ ਜਿਹੜੇ ਪਾ ਦਿੰਦੇ ਨਾ ਸੋ ਯਾਨੀ ਥੋੜਾ ਜਾ ਸੱਸੇ ਦੇ ਹੋੜਾ ਲਾ ਕੇ ਊੜੇ ਦੇ ਜ਼ੋਰ ਲਾ ਕੇ ਬੋਲਾਂਗੇ ਨਾ ਹੇਠਾਂ ਦਲੈਂਕਣਾਂ ਦਾ ਦੀਰਘ ਤਾਂ ਇਹ ਸ਼ੁੱਧ ਬੋਲੇ ਜਾਣਗੇ ਨਹੀਂ ਤੇ ਰਹਿ ਜਾਣਗੇ ਸੋ ਐ ਬੋਲਿਆ ਜਾਊਗਾ ਸੋ ਸੋ ਹੋ ਇਸ ਤਰ੍ਹਾਂ ਬੋਲਦੇ ਇੱਕ ਹੈ ਤੇ ਸਗਲਾ ਵਿਸਥਾਰਾ ਨਾਨਕ ਆਪ ਸਵਾਰਨਹਾਰਾ ਸਲੋਕ ਰਾਚ ਰਹੇ ਬਨਤਾ ਬਿਨੋਦ ਹਾਂ ਬਿਨੋਦ ਇਹਨੂੰ ਕਹਿਣਾ ਬਿਨੋਦ ਨੀ ਕਹਿ ਦੇਣਾ ਧੱਦੇ ਨਾਲ ਕੁਸਮ ਰੰਗ ਬੇਖ ਸੋਰ ਹਾਂ ਕੁਸਮ ਰੰਗ ਬੇਖ ਸੋਰ ਨਾਨਕ ਤਿਹ ਸਰਨੀ ਪਰਵ ਬਿਨਸ ਜਾਏ ਮੈਂ ਮੋਰ ਪੌੜੀ ਰੇ ਮਨ ਬਿਨ ਹਰ ਜਹ ਰਚਹੁ ਰੇ ਮਨ ਬਿਨ ਹਰ ਜਹ ਰਚਹੁ ਤਹ ਤਹ ਬੰਧਨ ਪਾਹੇ ਇਹ ਤਹ ਤਹ ਤੱਤੇ ਦਲਾਵਾਂ ਲਾ ਕੇ ਨੀ ਕਹਿਣਾ ਤਹ ਤਹ ਇਹਨਾਂ ਕੀ ਬੋਲਣਾ ਤਹ ਤਹ ਬੰਧਨ ਪਾਹੇ ਜਿਹ ਬੇਦ ਕਤਹੁ ਨਾ ਛੂਟੀਐ ਸਾਕਤ ਤੇਉ ਕਮਾਹੇ ਹਉ ਹਉ ਕਰਤੇ ਕਰਮ ਰਤ ਮੁੱਖ ਪਾਠ ਇਸੇ ਤਰ੍ਹਾਂ ਹੀ ਹੈ ਹਉ ਹਉ ਕਰਤੇ ਕਰਮ ਰਤ ਤਾਰ ਮਰਤ ਨੀ ਕਹਿਣਾ ਤਾ ਕੋ ਭਾਰ ਅਫਾਰ ਪ੍ਰੀਤ ਨਹੀਂ ਜੋ ਨਾਮ ਸਿਓ ਤਾ ਏਉ ਕਰਮ ਬਿਕਾਰ ਬਾਧੇ ਜਮ ਕੀ ਜੇਵਰੀ ਜਮ ਕੀ ਇਕੱਠਾ ਨੀ ਕਹਿਣਾ ਵੱਖਰਾ ਹੀ ਬੋਲਣਾ ਬਾਧੇ ਜਾਮ ਕੀ ਜੇਵਰੀ ਮਿੱਠੀ ਮਾਇਆ ਰੰਗ ਭਰਮ ਕੇ ਮੋਹੇ ਨਹਿ ਬੁੱਝ ਹਾਂ ਬੁੱਝ ਹੈ ਭਰਮ ਕੇ ਮੋਹੇ ਨਹਿ ਬੁੱਝ ਹੈ ਸੋ ਪ੍ਰਭ ਸਦਹੁ ਸੰਗ ਸਾਧਹੁ ਸੋ ਪ੍ਰਭ ਸਾਧਹੁ ਸੰਗ ਲੇਖੈ ਗਣਤ ਨਾ ਛੂਟੀ ਹੈ ਲੇਖੈ ਗਣਤ ਇੱਥੇ ਠਮਕ ਲਾ ਦੇਣੀ ਹੈ ਨਾ ਛੂਟੀ ਹੈ ਕਾਚੀ ਭੀਤ ਨਾ ਸੁਧ ਕਾਚੀ ਭੀਤ ਨਾ ਸੁਧ ਜਿਸ ਹੈ ਬੁਝਾਏ ਨਾਨਕਾ ਤੇ ਗੁਰਮੁਖ ਨਿਰਮਲ ਬੁੱਧ